आ हैगा अपने खादी कॉटन दा प्रिंट देखो किन्ना सोहना नाले सर्दियां दे दिन आ गए ते तू खादी कॉटन दिखाई जांदी आ कौन की करदा पिया किदे को किन्ना माल आ रिया किन्ना गाहक आ रिया सारा पता रख्या करो जिन्नी देर कपड़ा दूजा नहीं आउंदा जी उन्नी देर मैं कोई सेल नहीं करनी हैगी ना हुण हसी जाओगे हाँ अमर हुण तू दस क्यों बुलाया मैनू इत्थे ना पहला तो बड़ा शोरूम च बाहर कढ़वाउण लग्या सी हुण राधिका चंगी हो गई जिहड़ा घरे बुला लिया चलो छड्डो राधिका जी जो कुछ भी होया मैं थोड़े तो माफ़ी मंगदी हाँ चाहे अमर की गलती सी चाहे कोई मिसअंडरसटैंडिंग सी तुसी मैनू ये दसो भी थोड़ा बकाया किन्ना वा जरूर दसदी हाँ पूरा 2,03,000 रुपया बकाया बस अमर अपने फोन की नैट बैंकिंग खोल के दे गगन पर दो तो सही तुसी इच राधिका जी का अकाउंट हाँ सेव मैडम अपना फोन चेक करो हाँ आगे पैसे हुण अपना हिसाब क्लीयर आ ठीक आ फिर ते जे हुण अपना सारा हिसाब किताब क्लीयर आ मैनू लगदा कि आपां नूं सारे गीले शिकवे दूर कर देने चाहिए ने जे थोनू ठीक लगे तो आपां दोबारा काम शुरू करिए हाँ मैं कदों मना किता पर मेरी एक शर्त आ पहला एडवांस पैसे फिर माल चुकियो पर राधिका मैम मैं थोनू हुणी 2,00,000 रुपये दे के हटिया मेरे अकाउंट दे विच वी इन्ने पैसे है नहीं जे तुसी इस बार उधार कर लो तो अगली बार तो अपना कैश कर लेंगे शुरू ना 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 बिल्कुल नहीं उधार तो बिल्कुल भी नहीं की क्या सी तुसी कि अपना हिसाब किताब क्लीयर हो गया क्लीयर नहीं होया बकाया क्लीयर होया हजे एक होर चीज बाकी है जड़ी अमर ने मेरी शोरूम च बेइज्जती कीती सी तुसी मेरे सामने कह लो जेड़ा कुछ कहना ओ घर वाली तो बाद थोड़ी किसी होर दे सामने बेइज्जती महसूस हुंदी है अच्छा मेरी बेइज्जती सारे वर्करां दे सामने ते तुहाडी घरवाला ते घरवाली दे विच ही ओ स्वाद ता तां है जे तुहाडी बेइज्जती भी शोरूम दे विच होवे ठीक आ चलो जिद्दां तुसी कहो तुसी शोरूम जाके बेइज्जती करनी है ना चलो पर असी हर हालत थोड़े नाल काम करना राधिका जी आपां की बेइज्जती बेइज्जती खेड रहे हां असी अपनी गलती स्वीकार कर ली थोड़े तो माफ़ी भी मंग ली ते दूसरी गल अज तो बाद थोड़े नाल अमर नहीं मैं डील करूंगी ते मेरा वादा थोड़ी कदे भी पेमेंट लेट नहीं होगी हमेशा टाइम ते आऊगी ते थोड़े नाल काम करके असी थोड़ा माल तो लवांगे लवांगे ते थोड़ियां टेंशनां भी लवांगे टेंशन मतलब केड़ी टेंशन दी गल करदे हो ओ एदां वी अमर दा शोरूम ते देव दी दुकान असी दोवें इकट्ठियां सांभांगे देव थोनूं अद्धा प्रॉफिट दे रहा असी थोनू दवांगे 80% असी अपना गुजारा 20% च भी कर लांगे ते काम असी पूरी इमानदारी नाल करांगे लिख लिखा करके पर 20% च थोनू की मिलूगा ए 20 ते 80 दी पार्टनरशिप सही है राधिका जी सानू की मिलना वा ओ सानू थोड़े वर्गा एक चंगा ते इमानदार डीलर मिल जूगा सानू होर कुछ नहीं चाहिदा दसो फिर थोनू ये डील मंजूर आ ਹੁੰਦੇ ਦੁਖੀ ਨਾ ਆਪਣੇ ਦੁੱਖਾਂ ਤੋਂ ਜਿੰਨੇ ਦੁਖੀ ਕਿਸੇ ਦਿਆਂ ਸੁੱਖਾਂ ਤੋਂ ਹੁਣ ਸੱਪ ਵੀ ਡਰ ਕੇ ਲੰਘਦੇ ਨੇ ਕੁਝ ਜ਼ਹਿਰੀ ਹੋਏ ਮਨੁੱਖਾਂ ਤੋਂ ਧਰਮੇ ਹਰਿਆਊ ਚੁੱਪ ਕਰਕੇ ਬਸ ਨਾਮ ਤੂੰ ਰੱਬ ਦਾ ਲੈ ਸਜਣਾ ਕੀ ਹੋ ਗਿਆ ਅੱਖਾਂ ਨੂੰ ਦੁਖਣੀਆਂ ਤਾਂ ਨਹੀਂ ਆ ਗਈਆਂ ਉਹ ਨਹੀਂ ਉਹ ਤੂੰ ਕੋਈ ਹੋਰ ਚੱਜ ਦੀ ਗੱਲ ਕਰ ਲਾ ਅੱਕਿਆ ਪਿਆ ਮੈਂ ਤਾਂ ਅੱਕਣ ਕੌਣ ਤੇ ਥੱਕਣ ਦੁਕਾਨਾਂ ਕੁਛ ਨਹੀਂ ਹੋਣ ਲੱਗਾ ਹੁਣ ਇਹ ਦੱਸੋ ਅੱਗੇ ਕੀ ਸੋਚਿਆ ਉਹ ਸੋਚਣ ਨੂੰ ਹੁਣ ਮੈਂ ਕਿਹੜਾ ਲੁਧਿਆਣਾ ਸ਼ਹਿਰ ਖਰੀਦਣ ਲੱਗਿਆ ਆਹ ਨਿੱਕੀ ਜਿਹੀ ਦੁਕਾਨ ਆ ਹੁਣ ਤਾਂ ਰਿਸ਼ਤੇਦਾਰ ਵੀ ਸਾਰੇ ਪੱਲਾ ਛੜਾ ਗਏ ਹੁਣ ਤਾਂ ਮੈਨੂੰ ਆਪਣੇ ਆਪ ਹੀ ਕੁਛ ਸੋਚਣਾ ਪੈਣਾ ਕੁਛ ਨਾ ਕੁਛ ਕੁਛ ਨਾ ਕੁਛ ਉਹ ਮੈਨੂੰ ਵੀ ਕੁਛ ਦੱਸ ਦਿਆ ਕਰੋ ਕੀ ਸੋਚਣਾ ਆਪਣੀ ਧਰਮ ਪਤਨੀ ਨੂੰ ਤਾਂ ਸੁਣ ਫਿਰ ਹੁਣ ਮੈਂ ਮਿਹਨਤ ਕਰੂੰਗਾ ਤੇ ਆਪਣੇ ਬਲਬੂਤੇ ਤੇ ਖੜਾ ਹੋਊਂਗਾ
ਉਹ ਪਹਿਲਾਂ ਆਪਣਾ ਬਲਬੂਤਾ ਥੱਲੇ ਕਰ ਲਾ ਕਿਤੇ ਟੁੱਟ ਨਾ ਜਾਵੇ। ਉਹ ਤੇਰੇ ਕੋਲ ਆਪ ਤਾਂ ਸਿੱਧਾ ਖੜਿਆ ਨਹੀਂ ਹੋਇਆ ਜਾਂਦਾ, ਕੀ ਬਲਬੂਤੇ 'ਤੇ ਖੜੇਗਾ? ਕਰ ਆਪਣੀਆਂ ਮਰਜ਼ੀਆਂ, ਮੇਰੀ ਤਾਂ ਤੂੰ ਸੁਣਨੀ ਨਹੀਂ। ਤੇਰੀ ਸੁਣ ਲੈਂਦਾ, ਦੇ ਕੀ ਸਲਾਹ ਦੇਣੀ ਹੈ ਤੂੰ ਮੈਨੂੰ? ਉਹ ਮੇਰੇ ਕੋਲ ਤਾਂ ਸਲਾਹਾਂ ਹੀ ਸਲਾਹਾਂ ਵਾ। ਅਮਰ ਦਾ ਤਾਂ ਕੰਮ ਚੱਲ ਗਿਆ 20% ਡਿਸਕਾਊਂਟ ਦੇ ਕੇ, ਆਪਾਂ ਵੀ ਇੱਦਾਂ ਹੀ ਚਲਾਉਣਾ 40% ਦਾ ਡਿਸਕਾਊਂਟ ਦੇ ਕੇ, ਫਿਰ ਦੇਖੀ ਆ ਕੱਪੜੇ ਐਂ ਵਿਕਣਗੇ ਐਂ। ਉਹ ਯਾਰ ਤੂੰ ਹਮੇਸ਼ਾ ਘੱਟ ਦੀਆਂ ਗੱਲਾਂ ਕਰਦੀ ਰਹਿੰਦੀ ਆ, ਉਹ ਕਦੇ ਵੱਧ ਦੀ ਵੀ ਗੱਲਾਂ ਕਰ ਲਿਆ ਕਰ। ਉਹ ਜੇ ਆ ਤੈਨੂੰ ਮਾਲ ਨਹੀਂ ਚੰਗਾ ਲੱਗਦਾ ਚੁਕਾ ਦੇਣਾ ਫ੍ਰੀ 'ਚ, ਦੇਣਾ ਇਹਨੇ 40% ਡਿਸਕਾਊਂਟ। ਆ ਵੇਚ ਲਾ ਫਿਰ ਆਪੇ, ਜੇ ਮੇਰੇ ਤੋਂ ਉਲਟੀ ਚੱਲਣਾ ਹੁੰਦਾ ਤਾਂ ਮੇਰੇ ਕੋਲ ਸਲਾਹ ਕਾਹਤੇ ਲੈਣਾ? ਉਹ ਗਲਤੀ ਹੋ ਗਈ, ਨਹੀਂ ਲੈਂਦਾ। ਉਹ ਜਿਹੜੀਆਂ ਤੂੰ ਆਪਣੇ ਭਰਾ ਦੀਆਂ ਰੀਸਾਂ ਕਰਦੀ ਫਿਰਦੀ ਆ ਨਾ, ਉਹਦਾ ਐਡਾ ਵੱਡਾ ਸ਼ੋਰੂਮ ਹੈ ਤੇ ਆਪਣੀ ਆ ਚਿੜੀ ਜਿੰਨੀ ਦੁਕਾਨ ਹੈ, ਤੇ ਇਹਦੇ ਵਿੱਚ ਕੀ ਕਮਾਵਾਂਗੇ ਤੇ ਕੀ ਖਾਵਾਂਗੇ? ਉਹ ਜੇ ਕਮਾਉਣਾ ਚਾਹਾਂਗੇ ਤਾਂ ਕਮਾ ਸਕਦੇ ਹਾਂ। ਉਹ ਆਪਣੇ ਕਿਹੜਾ ਕੋਈ ਸੇਲਸਮੈਨ ਆ, ਨਾ ਤਨਖਾਹਾਂ ਦੇਣੀਆਂ, ਨਾ ਏਸੀ ਲੱਗਿਆ। ਆ ਸਾਰੇ ਖਰਚੇ ਬਚਾ ਕੇ 20% ਵਿੱਚ ਪਾ ਕੇ ਆਪਾਂ 40% ਕਰ ਦਾਂਗੇ ਤੇ ਉਹਦੇ 'ਚ ਆਪਣੀ ਰੋਟੀ ਚੱਲਦੀ ਹੋ ਜੂਗੀ। ਵਾਹ, ਤੇਰੀ ਗੱਲ ਮੈਂ ਨਾ ਧਿਆਨ ਨਾਲ ਸੁਣੀ, ਇਦੋਂ ਕੱਢ ਵੀ ਦਿੱਤੀ। ਕਿਉਂ, ਹੁਣ ਕੀ ਮੈਂ ਗਲਤ ਕਹਿਤਾ? ਤੈਨੂੰ ਮੈਥ ਨਹੀਂ ਆਉਂਦਾ? ਉਹ ਵੱਡੀ ਹੈ ਮਨੀਟਰੀ ਏ, ਉਹ ਜਿੰਨੀ ਵਾਰੀ ਮੈਂ ਫੇਲ ਹੋਇਆ ਨਾ, ਆ ਤੇਰੀਆਂ ਸਲਾਹਾਂ ਕਰਕੇ ਹੀ ਹੋਇਆ। ਮੈਂ ਨਹੀਂ ਮੰਨਣੀ ਹੁਣ ਤੇਰੀ ਇੱਕ ਵੀ। ਚੱਲ ਇੱਕ ਵਾਰੀ ਲਾਸਟ ਵਾਰੀ ਮੇਰੀ ਗੱਲ ਮੰਨ ਲਾ, 40% ਦਾ ਬਰ ਬੋੜ ਲਾ, ਦੇਖੀ ਕਿਵੇਂ ਗਾਹਕ ਤੇ ਗਾਹਕ ਪੈਂਦਾ। ਜੇ ਨਾ ਪਿਆਣਾ ਫਿਰ ਤੈਨੂੰ ਅੱਗੇ ਤੋਂ ਕਦੇ ਸਲਾਹ ਨਹੀਂ ਦਿੰਦੀ। ਤੂੰ ਹੁਣ ਵੀ ਨਾ ਦੇ, ਜਦ ਤੂੰ ਸਲਾਹ ਦਿੰਦੀ ਹੈ ਨਾ, ਆ ਦੇਖ ਮੇਰੀਆਂ ਲੱਤਾਂ ਕੰਬਲ ਆ ਜਾਣੀਆਂ, ਹੱਥ ਲਾ ਕੇ ਦੇਖ। ਮੈਨੂੰ ਐਂ ਲੱਗਦਾ ਮੇਰੇ ਉੱਪਰ ਬੰਬ ਡਿੱਗਣ ਲੱਗਿਆ ਤੇ ਮੈਂ ਫਟ ਜਾਣਾ। ਲੈ, ਉਹ ਜਦ ਦੇਵ ਦੀ ਘਰਵਾਲੀ ਮਿੰਦੋ ਉਹਦੇ ਨਾਲ ਖੜਦੀ ਆ ਤਾਂ ਉਹਦਾ ਹੌਸਲਾ ਦੁੱਗਣਾ ਹੋ ਜਾਂਦਾ, ਤੇ ਜਦ ਅਮਰ ਦੀ ਘਰਵਾਲੀ ਗਗਨ ਉਹਦੇ ਨਾਲ ਖੜਦੀ ਆ ਤਾਂ ਇੱਕ ਤੋਂ ਦੋ ਹੋ ਜਾਂਦੇ ਆ, ਤੇ ਮੈਂ ਤਿੰਨ ਖੜਦੀ ਹਾਂ ਤੇ ਮੈਂ ਬੰਬ ਹੋ ਜਾਂਦੀ ਹਾਂ? ਉਹ ਤੇਰੇ ਭੇਜੇ 'ਚ ਗੱਲ ਵੜਦੀ ਕਿਉਂ ਨਹੀਂ? ਮੈਂ ਤੇਰੀ ਸਪੋਰਟ ਕਰਦੀ ਹਾਂ ਸਪੋਰਟ। ਤੂੰ ਸਪੋਰਟ ਨਾ ਕਰਿਆ ਕਰ, ਤੇਰੀ ਸਪੋਰਟ ਮੈਨੂੰ ਚਪੋਟ 'ਚ ਲੈ ਜਾਂਦੀ ਆ। ਉਹ ਤੁਸੀਂ ਤਾਂ ਕਲੇਸ਼ ਕਰਦੇ ਹੋ, ਹਮੇਸ਼ਾ ਕਲੇਸ਼। ਮੈਂ ਇੱਕ ਭਗਤੀ ਚੈਨਲ 'ਤੇ ਸੁਣਿਆ ਸੀ, ਜਿੱਥੇ ਕਲੇਸ਼ ਹੁੰਦਾ ਨਾ ਕਲੇਸ਼, ਉੱਥੇ ਧਨ ਦੀ ਪ੍ਰਾਪਤੀ ਨਹੀਂ ਹੁੰਦੀ। ਸਹੀ ਕਿਹਾ ਤੂੰ, ਉਹ ਜਿੱਥੇ ਕਲੇਸ਼ ਹੁੰਦਾ ਨਾ ਉੱਥੇ ਧਨ ਪ੍ਰਾਪਤੀ ਤਾਂ ਹੁੰਦੀ ਨਹੀਂ। ਕੀ ਕਰਾਂ ਮੈਂ, ਤੂੰ ਦੱਸ। 40% ਡਿਸਕਾਊਂਟ ਕਰ ਲਾ। ਹਾਂਜੀ ਭਾਜੀ, ਮੈਂ ਹੋ ਜਾਣਾ 10 ਮਿੰਟ 'ਚ ਫ੍ਰੀ ਜੀ, ਆ ਗਿਆ ਬਸ ਤੁਹਾਡੇ ਕੋਲ ਹੁਣੇ। ਮਨਪ੍ਰੀਤ, ਉਹ ਪਾਣੀ ਲਿਆ ਦੇ ਮੈਨੂੰ, ਮੈਂ ਜਾਣਾ। ਆ ਲਓ ਜੀ ਪਾਣੀ। ਤੁਹਾਨੂੰ ਜਾਣ ਦੀ ਕਾਹਲੀ ਤਾਂ ਨਹੀਂ ਹੈਗੀ ਜੀ? ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਕਾਹਲੀ ਤਾਂ ਹੈਗੀ ਆ ਮਨਪ੍ਰੀਤ ਮੈਨੂੰ, ਪਰ ਜਿਹੜਾ ਤੂੰ ਇਸ ਟਾਈਮ ਮੈਨੂੰ ਗੱਲ ਕਰਨ ਨੂੰ ਕਿਹਾ, ਲੱਗਦਾ ਗੱਲ ਕੋਈ ਜ਼ਰੂਰੀ ਹੋਣੀ ਆ। ਦੱਸ ਤਾਂ ਕੀ ਗੱਲ ਆ? ਨਾ ਜੀ, ਇੰਨੀ ਟੈਨਸ਼ਨ ਨਾ ਲਓ, ਗੱਲ ਇੰਨੀ ਵੱਡੀ ਵੀ ਨਹੀਂ ਹੈਗੀ, ਪਰ ਮੈਨੂੰ ਗੱਲ ਕਰਦੀ ਨੂੰ ਹਿਚਕਿਚਾਹਟ ਜੀ ਹੋਈ ਜਾਂਦੀ ਆ, ਸਮਝ ਨਹੀਂ ਆਉਂਦੀ ਗੱਲ ਕਰਾਂ ਕਿ ਨਾ ਕਰਾਂ। ਹਿਚਕਿਚਾਹਟ? ਉਹ ਕਿਤੇ ਮੰਮੀ ਨੇ ਫੇਰ ਤਾਂ ਨਹੀਂ ਕੋਈ ਕਲੇਸ਼ ਪਾ ਲਿਆ, ਜਾਂ ਉਹ ਕਿਰਨ ਘਰੇ ਕੋਈ ਹੰਗਾਮਾ ਹੋ ਗਿਆ ਹੋਵੇ? ਨਾ ਨਾ ਜੀ, ਕਿਰਨ ਤਾਂ ਆਪਣੇ ਘਰੇ ਰਾਜੀ ਖੁਸ਼ੀ ਆ, ਪਰ ਜਿਹੜੇ ਪੈਸੇ ਮੈਂ ਦੇਵੀਰ ਨੂੰ ਉਹਨਾਂ ਦੀ ਬਿਮਾਰੀ ਦੇ ਟਾਈਮ 'ਤੇ ਇਲਾਜ ਲਈ ਦਿੱਤੇ ਸੀ ਨਾ, ਮੰਮੀ ਮੈਨੂੰ ਬਾਰ ਬਾਰ ਕਹੀ ਜਾਂਦੇ ਆ ਵੀ ਉਹ ਵਾਪਸ ਲੈ ਕੇ ਆ। ਅੱਛਾ। ਹਾਂਜੀ, ਤੁਹਾਨੂੰ ਪਤਾ ਤਾਂ ਹੈ, ਆਪਾਂ ਉਸ ਦਿਨ ਦੇਵੀਰ ਦੇ ਘਰੇ ਗਏ ਸੀਗੇ, ਭਾਬੀ ਤਾਂ ਮੈਨੂੰ ਮੰਮੀ ਤੋਂ ਪੈਸੇ ਫੜ ਕੇ ਦਿੰਦੇ ਪਏ ਸੀ, ਪਰ ਉੱਪਰ ਦੀ ਉਹ ਸੂਟਾਂ ਵਾਲੀ ਆ ਗਈ, ਮੈਂ ਆਪਣੀ ਮਰਜ਼ੀ ਨਾਲ ਉਹਨੂੰ ਪੈਸੇ ਦਿੱਤੇ ਨੇ। ਉਹਨਾਂ ਦੇ ਤਾਂ ਘਰ ਦਾ ਗੁਜ਼ਾਰਾ ਇੰਨਾ ਔਖਾ ਚੱਲਦਾ, ਮੈਂ ਭਲਾ ਉਹਨਾਂ ਕੋਲੋਂ ਜਾ ਕੇ ਕਿਵੇਂ ਪੈਸੇ ਮੰਗ ਲਾਂ? ਉਹ ਮੰਗਣ ਦੀ ਲੋੜ ਵੀ ਨਹੀਂ, ਮੈਨੂੰ ਸਾਰਾ ਹੀ ਪਤਾ ਉਹਨਾਂ ਦੇ ਹਾਲਾਤਾਂ ਦਾ। ਉਹ ਨਿੱਕੀ ਜਿਹੀ ਗੱਲ ਆ, ਤੂੰ ਪਹਾੜ ਜਿੱਡੀ ਟੈਨਸ਼ਨ ਚੱਕੀ ਫਿਰਦੀ ਆ, ਕੁਛ ਨਹੀਂ ਹੁੰਦਾ, ਤੂੰ ਬੋਲੀ ਜਾਣ ਦੇ ਮੰਮੀ ਨੂੰ। ਉਹ ਤੁਹਾਨੂੰ ਨਿੱਕੀ ਜਿਹੀ ਗੱਲ ਲੱਗਦੀ ਆ, ਪਤਾ ਨਹੀਂ ਦਿਨ 'ਚ ਮੰਮੀ ਮੈਨੂੰ ਕਿੰਨੀ ਵਾਰ ਸੁਣਾ ਦਿੰਦੇ ਨੇ, ਉਹ ਮੈਨੂੰ ਤਾਂ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ ਹੈਗੀ, ਹੁਣ ਨਹੀਂ ਮੇਰੇ ਤੋਂ ਗੱਲਾਂ ਸੁਣੀਆਂ ਜਾਂਦੀਆਂ। ਉਹ ਤੂੰ ਤਾਂ ਜ਼ਿਆਦਾ ਹੀ ਕੁਛ ਗੱਲ ਦਿਲ 'ਤੇ ਲਾਈ ਬੈਠੀ ਆ, ਕੋਈ ਨਾ ਟੈਨਸ਼ਨ ਨਾ ਲੈ, ਤੇਰੇ ਆਹ ਮਸਲੇ ਦਾ ਵੀ ਹੱਲ ਮੈਂ ਕਰ ਦਿੰਦਾ। ਹਲੇ ਫੜ ਪੈਸੇ, ਮੰਮੀ ਨੂੰ ਕਹਿ ਦੇਵ ਨੇ ਵਾਪਸ ਕਰਤੇ। ਪਰ ਏਦਾਂ ਕਿੱਦਾਂ ਜੀ, ਇਹ ਪੈਸੇ ਤਾਂ ਤੁਸੀਂ ਆਪਣੀ ਜੇਬ ਤੋਂ ਦਿੱਤੇ ਆ, ਮੈਂ ਐਵੇਂ ਕਿਵੇਂ ਕਹਿ ਦਾਂ
ਉਹ ਜਿਵੇਂ ਕਹਿੰਦੇ ਹੁੰਦੇ ਨੇ ਤੂੰ ਮੇਰੀ ਘਰਵਾਲੀ ਆ ਤੇਰੇ ਦੁੱਖ ਵੀ ਮੇਰੇ ਨੇ ਤੇ ਸੁੱਖ ਵੀ ਮੇਰੇ ਨੇ ਜੇ ਮੈਂ ਤੇਰੇ ਨਾਲ ਨਹੀਂ ਖੜੂੰਗਾ ਤਾਂ ਹੋਰ ਕਿਹਦੇ ਨਾਲ ਖੜਨਾ ਉਹ ਤੇਰੇ ਲਈ ਇੰਨਾ ਕੁ ਤਾਂ ਮੈਂ ਕਰ ਹੀ ਸਕਦਾ ਜੀ ਤੁਸੀਂ ਸੱਚੀ ਬਹੁਤ ਚੰਗੇ ਹੋ ਰੱਬ ਤੁਹਾਡੇ ਵਰਗਾ ਜੀਵਨ ਸਾਥੀ ਹਰ ਕਿਸੇ ਦੀ ਕਿਸਮਤ 'ਚ ਨਹੀਂ ਲਿਖਦਾ ਮੈਨੂੰ ਇੰਨਾ ਪਤਾ ਜਦ ਤੱਕ ਤੁਸੀਂ ਮੇਰੇ ਨਾਲ ਹੋ ਨਾ ਮੈਂ ਜ਼ਿੰਦਗੀ 'ਚ ਕਦੇ ਦੁਖੀ ਨਹੀਂ ਹੋ ਸਕਦੀ ਚੱਲ ਤੂੰ ਹੁਣ ਆਪਣਾ ਮਨ ਐਵੇਂ ਭਾਰੀ ਨਾ ਕਰੀ ਜਾ ਜਿਹੜਾ ਆਪਣੇ ਦਿਲ 'ਤੇ ਬੋਝ ਲਈ ਫਿਰਦੀ ਆ ਨਾ ਇਹ ਹਲਕਾ ਕਰ ਲਾ ਆਹ ਪੈਸੇ ਜਾ ਕੇ ਮੰਮੀ ਨੂੰ ਫੜਾਇਆ ਮੈਂ ਹੁਣੇ ਜਾਂਦੀ ਹਾਂ ਜੀ ਥੈਂਕ ਯੂ ਸੋ ਮੱਚ ਤੁਸੀਂ ਮੇਰੇ ਸਿਰ ਤੋਂ ਐਡਾ ਵੱਡਾ ਬੋਝ ਲਾ ਤਾ ਮੈਂ ਹੁਣੇ ਆਈ ਕੇ ਵੀ ਦੋ ਮਿੰਟ ਰੁਕ ਨਹੀਂ ਸਕਦੇ ਹਾਂਜੀ ਹਾਂਜੀ ਆ ਗਿਆ ਭਾਜੀ ਤੁਰ ਪਿਆ ਬਸ ਆ ਗਈ ਆ ਗਈ ਆ ਗਈ ਮੰਮੀ ਜੀ ਤੁਸੀਂ ਇੱਧਰ ਬੈਠੇ ਹੋ ਮੈਂ ਤੁਹਾਨੂੰ ਸਾਰੇ ਕਿਤੇ ਲੱਭ ਲਿਆ ਲੱਭਦੀ ਫਿਰਦੀ ਆ ਮੈਨੂੰ ਮੈਂ ਕਹਾ ਗਵਾਚੀ ਹੋਈ ਸੀ ਨਾ ਮੇਰੇ ਪੁੱਤ ਨਾਲ ਤੂੰ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਸੀ ਮਾਰਦੀ ਆ ਗੱਲਾਂ ਇੱਥੇ ਮੰਮੀ ਜੀ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਆਹੋ ਤੇਰੀਆਂ ਗੱਲਾਂ ਸੁਣੀ ਚੱਲਾ ਮੇਰੀਆਂ ਨਾ ਗੱਲਾਂ ਸੁਣੀ ਆ ਟਾਈਮ ਦੇਖ ਲੈ ਕਿੰਨਾ ਹੋਇਆ 4 ਵੱਜ ਗਿਆ ਚਾਹ ਨਾ ਬਣਾਈ ਮੰਮੀ ਜੀ ਚਾਹ ਵੀ ਬਣਾ ਦਿੰਨੇ ਆ ਉਹ ਤਾਂ ਦਰਅਸਲ ਇਹ ਆਏ ਸੀ ਉਹਦੇ ਕਰਕੇ ਨਾ ਉਹਦੇ ਕਰਕੇ ਕੀ ਆ 5 ਮਿੰਟ ਲਈ ਮੇਰਾ ਮੁੰਡਾ ਆਉਂਦਾ ਨਹੀਂ ਪਤਾ ਨਹੀਂ ਕੀ ਕੁਸਰ ਪੁਸਰ ਕਰਨ ਲੱਗ ਜਾਂਦੇ ਆ ਤੁਸੀਂ ਮੰਮੀ ਕੀ ਕੁਸਰ ਮੁਸਰ ਨਾ ਜੇ ਤੁਸੀਂ ਸਾਨੂੰ ਕੁਸਰ ਮੁਸਰ ਕਰਦਿਆਂ ਨੂੰ ਦੇਖ ਹੀ ਲਿਆ ਸੀ ਤਾਂ ਅੰਦਰ ਹੀ ਆ ਜਾਂਦੇ ਬਾਹਰੋਂ ਦੇਖ ਦੇਖ ਕੇ ਕਾਹਤੇ ਮੁੜਦੇ ਹੋ ਆ ਫੜੋ ਪੈਸੇ ਦੇਵ ਵੀਰਾ ਮਿਲਿਆ ਸੀ ਅੱਜ ਇਹਨਾਂ ਨੂੰ ਜਿਹੜੇ ਉਧਾਰ ਲਏ ਸੀ ਨਾ ਪੈਸੇ ਉਹਨਾਂ ਨੇ ਵਾਪਸ ਕਰਤੇ ਗਿੱਲੋ ਗਿੱਲੋ ਮੰਮੀ 150 ਵੱਧ ਹੀ ਹੋਊਗਾ ਘੱਟ ਨਹੀਂ ਹੋਣਾ ਆ 50-100 ਕੀ ਤਾਂ 1000-2000 ਵੱਧ ਹੋਣੇ ਚਾਹੀਦੇ ਆ ਜਿੰਨੀ ਕੁ ਦੇਰ ਰੱਖ ਕੇ ਉਹਨਾਂ ਨੇ ਮੋੜੇ ਆ ਨਾ ਇੰਨਾ ਕੁ ਤਾਂ ਵਿਆਜ ਹੀ ਬਣਦਾ ਉਹ ਇਹ ਵੀ ਮੈਂ ਰੋ ਰੋ ਕੇ ਪਿੱਟ ਪਿੱਟ ਕੇ ਪੈਸੇ ਵਾਪਸ ਮੰਗਵਾਏ ਆ ਨਹੀਂ ਤਾਂ ਉਹਨੇ ਕਿੱਥੇ ਦੇਣੇ ਸੀ ਮੁੱਕਰ ਜਾਣਾ ਸੀ ਮੁੱਕਰਨ ਨੂੰ ਕਹਾ ਵੀਰਾ ਘਰ ਛੱਡ ਕੇ ਚੱਲਿਆ ਸੀ ਕਿ ਸ਼ਹਿਰ ਛੱਡ ਕੇ ਚੱਲਿਆ ਸੀ ਤੁਸੀਂ ਹੋਰ ਹੀ ਗੱਲਾਂ ਕਰੀ ਜਾਂਦੇ ਹੋ ਉਹ ਜਿਹੜਾ ਬੰਦਾ ਆਪਣੀ ਭੈਣ ਤੋਂ ਪੈਸੇ ਫੜ ਸਕਦਾ ਉਹਦੇ ਤੇ ਕੀ ਯਕੀਨ ਆ ਖੁਰੇ ਕਿਹਦੇ ਤੋਂ ਪੈਸੇ ਫੜੇ ਹੋਣਗੇ ਉਹ ਜਿਹੋ ਜਿਹੇ ਹਾਲਾਤ ਆ ਨਾ ਮੈਨੂੰ ਨਹੀਂ ਲੱਗਦਾ ਕਿਸੇ ਦੇ ਪੈਸੇ ਦੇ ਪਾਊਗਾ ਇਹੋ ਜਿਹਾ ਬੰਦਾ ਤਾਂ ਮਿੰਟ ਲਾਊ ਭੱਜਣ ਨੂੰ ਆ ਇੱਕ ਗੱਲ ਨਾ ਮੇਰੀ ਕੋਰੀ ਤੇ ਸਾਫ਼ ਸੁਣ ਲਾ ਮੇਰਾ ਪੁੱਤ ਨਾ ਮਿਹਨਤ ਕਰਦਾ ਆ ਉਹਦੀ ਕਮਾਈ ਨਾ ਏਦਾਂ ਹੀ ਨਾ ਲਟਾਈ ਜਾਈ ਪੇਕਿਆਂ ਦੇ ਉੱਤੇ ਬਸ ਕਰੋ ਮੰਮੀ ਜੋ ਤੁਹਾਡੇ ਮੂੰਹ ਚ ਆਉਂਦਾ ਉਹੀ ਬੋਲੀ ਜਾਂਦੇ ਹੋ ਉਹ ਮੈਂ 7ਵੀਂ ਚ ਪੜ੍ਹਦੀ ਜਵਾਕ ਨਹੀਂ ਹੈਗੀ ਮੈਨੂੰ ਵੀ ਦੁਨੀਆਦਾਰੀ ਦਾ ਪਤਾ ਮੈਨੂੰ ਚੰਗੀ ਤਰ੍ਹਾਂ ਪਤਾ ਪੇਕਿਆਂ ਨੂੰ ਕੀ ਦੇਣਾ ਚਾਹੀਦਾ ਤੇ ਕੀ ਨਹੀਂ ਤੁਹਾਨੂੰ ਤੁਹਾਡੇ ਪੈਸੇ ਵਾਪਸ ਮਿਲ ਗਏ ਨਾ ਅੱਗੇ ਤੋਂ ਮੇਰੇ ਪੇਕਿਆਂ ਤੱਕ ਜਾਣ ਦੀ ਲੋੜ ਨਹੀਂ ਚੱਲ ਮਿੰਦੋ ਚੱਲੀਏ ਹੁਣ ਹਾਂਜੀ ਆ ਗਈ ਬਸ ਚੱਲ ਅੰਦਰ ਬੰਦ ਕਰਤਾ ਸਾਰਾ ਹਾਂਜੀ ਕਰਤਾ ਚੱਲ ਆਪਾਂ ਨੂੰ ਟਾਈਮ ਬਹੁਤ ਹੋ ਗਿਆ ਪਹਿਲਾਂ ਹੀ ਰਾਧਿਕਾ ਮੈਡਮ ਨੇ ਪਹਿਲਾਂ ਬੁਲਾਇਆ ਸੀਗਾ ਉੱਥੇ ਹੁਣ ਤੱਕ ਨੂੰ ਤਾਂ ਉੱਥੇ ਮਾਲ ਵੀ ਪਹੁੰਚ ਗਿਆ ਹੁਣ ਆਪਾਂ ਲੇਟ ਹੋ ਗਏ ਆਪਾਂ ਜਾ ਕੇ ਸਟਾਕ ਵੀ ਚੈੱਕ ਕਰਨਾ ਵਾ ਸਾਰਾ ਵੈਸੇ ਤਾਂ ਰਾਧਿਕਾ ਮੈਡਮ ਨੇ ਸਾਰਾ ਕੁਝ ਸਹੀ ਕਰ ਹੀ ਦਿੱਤਾ ਹੋਣਾ ਕਿਉਂਕਿ ਆਪਾਂ ਉਹਨਾਂ ਨੂੰ ਕਿਹਾ ਹੀ ਸੀਗਾ ਵੀ ਜਿੰਨੇ ਦੇਰ ਤੱਕ ਮਾਲ ਚੇਂਜ ਨਹੀਂ ਹੁੰਦਾ ਉਹਨੇ ਦੇਰ ਤੱਕ ਆਪਾਂ ਮਾਲ ਨਹੀਂ ਵੇਚਣਾ ਪਰ ਮੈਂ ਤੁਹਾਨੂੰ ਇੱਕ ਦਿਲ ਦੀ ਗੱਲ ਦੱਸਾਂ ਹਾਂ ਮੈਨੂੰ ਨਾ ਡਰ ਜਿਹਾ ਲੱਗੀ ਜਾਂਦਾ ਆਪਾਂ ਰਾਧਿਕਾ ਮੈਡਮ ਦੇ ਉੱਤੇ ਕਿੰਨਾ ਵਿਸ਼ਵਾਸ ਕੀਤਾ ਫਿਰ ਵੀ ਉਹਨਾਂ ਨੇ ਆ ਡਬਲ ਮਾਰ ਕੇ ਦਾ ਮਾਲ ਮਿਕਸ ਕਰਤਾ ਕਿਤੇ ਹੁਣ ਦੁਬਾਰਾ ਨਾ ਸਾਰਾ ਕੁਝ ਹੋ ਜਾਵੇ ਫਿਕਰ ਨਾ ਕਰ ਮਿੰਦੋ ਇੱਕ ਵਾਰ ਵਿਸ਼ਵਾਸ ਕਰਕੇ ਧੋਖਾ ਖਾ ਲਿਆ ਹਰ ਵਾਰ ਥੋੜ੍ਹੀ ਐਂ ਹੁੰਦਾ ਨਾਲੇ ਰਾਧਿਕਾ ਨੇ ਵੀ ਤਾਂ ਆਪਣੀ ਸੁਣੀ ਆ ਨਾ ਇਹ ਤਾਂ ਹੈ ਨਹੀਂ ਗਾ ਕਿ ਸੁਣ ਕੇ ਅਣਸੁਣਾ ਕਰਤਾ ਉਹ ਹੁਣ ਦੁਬਾਰਾ ਥੋੜ੍ਹੀ ਐਂ ਕਰਨਗੇ ਆਪਣੇ ਨਾਲ ਹਾਂਜੀ ਤੁਸੀਂ ਸਹੀ ਕਿਹਾ ਵੈਸੇ ਵੀ ਜਦੋਂ ਆਪਣੀ ਰਾਧਿਕਾ ਮੈਡਮ ਨਾਲ ਗੱਲ ਹੋ ਰਹੀ ਸੀ ਤਾਂ ਉਹਨਾਂ ਦੇ ਜਵਾਨ ਨਾਲ ਲੜਖੜਾ ਗਈ ਸੀਗੀ ਤੇ ਉਹ ਡਰ ਗਏ ਸੀ ਉਹ ਜਿਹੜਾ ਚੋਰ ਹੁੰਦਾ ਨਾ ਉਹਨੂੰ ਆਪਣਾ ਥੋੜ੍ਹਾ ਜਿਹਾ ਡਰ ਤਾਂ ਹੁੰਦਾ ਹੀ ਆ ਹੁਣ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਆਪਾਂ ਨੂੰ ਪਤਾ ਲੱਗ ਗਿਆ ਆਪਾਂ ਲੇਟ ਹੁੰਦੇ ਹਾਂ ਯਾਰ ਚੱਲ ਚੱਲੀਏ ਆ ਕੀ ਮਿੰਦੋ ਦੁਕਾਨ ਕਿਹਨੇ ਖੋਲਤੀ ਉਹ ਰਾਧਿਕਾ ਮੈਡਮ ਨੇ ਨਾ ਮਾਲ ਭੇਜਿਆ ਹੋਣਾ ਇੱਕ ਚਾਬੀ ਮੇਰੇ ਕੋਲੇ ਇੱਕ ਚਾਬੀ ਉਹਨਾਂ ਕੋਲੇ ਆ ਉਹਨਾਂ ਨੇ ਖੋਲੀ ਹੋਣੀ ਆ ਆ ਜਾ ਤੈਨੂੰ